ਕਿੰਨਾ ਸੋਹਣਾ ਲੱਗਦਾ ਦੁਆਰਾ ਰਾਜਾ ਸਾਹਿਬ ਦਾ। ਰਾਜਾ ਸਾਹਿਬ ਦੇ ਮੇਲੇ ਦੀਆਂ ਧੁਮਾਂ ਪੂਰੇ ਪੰਜਾਬ ਚ ਨੀ ਪੂਰੇ ਵਰਲਡ ਚ ਘੁੰਮਦੀਆਂ। ਅਸੀਂ ਫੋਨ ਕਰਕੇ ਕਮੇਟੀ ਵਾਲਿਆਂ ਨੂੰ ਬੇਨਤੀ ਕੀਤੀ ਕਿ ਸਾਨੂੰ ਸਾਡਾ ਟਾਈਮ ਹੈ ਅਤੇ ਟਾਈਮ ਦੇ ਹਿਸਾਬ ਨਾਲ ਸਾਨੂੰ ਲੈ ਜਾਇਓ ਅੰਦਰ ਨੂੰ। ਡੇਢ ਘੰਟਾ ਗੱਡੀਆਂ ਦੇ ਪਿੱਛੇ ਕਾਫਲਾ ਹੀ ਬਣਿਆ ਸੀ ਸੇਵਾਦਾਰਾਂ ਦੇ ਪਿੱਛੇ, ਜਿੰਨੀ ਵੀ ਸੰਗਤ ਰਾਜਾ ਸਾਹਿਬ ਦੇ ਨਤਮਸਤਕ ਹੋਣ ਆ ਰਹੀ ਹੈ। ਐਸੇ ਰੰਗ ਨੇ ਰਾਜਾ ਸਾਹਿਬ ਦੇ, ਅਤੇ ਦਿਲ ਅੰਦਰੋਂ ਕੀ ਕਹਿ ਰਿਹਾ ਸੀ ਕਿ ਰਾਜਾ ਸਾਹਿਬ ਤੇਰੀ ਖੇਡ ਨਿਰਾਲੀ ਹੈ, ਇਹ ਦੁਬਾਰਾ ਨਹੀਂ ਯੁੱਗ ਯੁੱਗ ਵੱਸਦਾ ਰਹੇ, ਇਹਦੀ ਤੁਹਾਡੀ ਕਿਰਪਾ ਹੁੰਦੀ ਰਹੇ ਸਭ ਤੇ। ਦਿਮਾਗ ਕੰਮ ਕਰਨਾ ਬੰਦ ਕਰ ਗਿਆ, ਕਿਉਂਕਿ ਇੱਥੇ ਦਿਮਾਗ ਨਹੀਂ ਚੱਲਦਾ, ਇੱਥੇ ਰੂਹ ਚੱਲਦੀ ਹੈ, ਇੱਥੇ ਅਕੀਦਾ ਚੱਲਦਾ, ਇੱਥੇ ਪਿਆਰ ਚੱਲਦਾ। ਪਰ ਅੱਜ ਮੈਂ ਤੁਹਾਡਾ ਆਸ਼ੀਰਵਾਦ ਲੈ ਕੇ ਜਾਣਾ ਕਿ ਰਾਜਾ ਸਾਹਿਬ ਦੇ ਸ਼ਬਦ ਬਹੁਤ ਜਲਦੀ ਰਿਕਾਰਡ ਕਰਕੇ ਤੁਹਾਡੇ ਚਰਨਾਂ 'ਚ ਲੈ ਕੇ ਆਉਣਾ। ਇਹ ਤੁਹਾਡਾ ਆਸ਼ੀਰਵਾਦ ਅੱਜ ਲੈ ਕੇ ਜਾਣਾ। ਕਿੰਨਾ ਸੋਹਣਾ ਜੁਗ ਜੁਗ ਬਸੇ ਮਜ਼ਾਰਾ ਆ
अपनी अपनी श्रद्धा नाल सेवा करता है, पर जिहड़ी आ सेवा है किसे किसे दे हिस्से होंदी है। जोड़ियां दी सेवा जी